कोरोना वायरस का कहर पूरी दुनिया के जारी है, जिसका हजे तक किसी भी मुल्क नूं कोई इलाज नहीं मिलिया, जिस करके पूरे भारत नूं 14 अप्रैल तक भारत के प्रधानमंत्री नरेंद्र मोदी के वल्लों लॉकडाउन किया गया। इस तों इलावा पंजाब के मुख्यमंत्री कैप्टन अमरिंदर सिंह ने पूरे सूबे भर च करफ्यू लगाया होया है। पंजाब विच कोरोना वायरस के मरीजों की गिणती 100 तो पार हो गई है और 10 के करीब मौत हो गई ने। अजिहे औखे समय के पंजाब सरकार भी कई बड़े फैसले लै रही है। इस दे लई 10 अप्रैल यानी अज पंजाब सरकार दे वल्लों कैबिनेट मीटिंग सद्दी गई है, जिसकी अगवाई मुख्यमंत्री कैप्टन अमरिंदर सिंह खुद करनगे, जिस दे विच करफ्यू वधाउण तों इलावा कोरोना वायरस दे नाल निजिठण दे लई चर्चा हो सकती है। इस खबर की होर जानकारी लई असीं जुड़दे हां चंडीगढ़ तों सीनियर पत्रकार दर्शन सिंह खोखर दे नाल। जी खोखर, जिहड़ी अज कैबिनेट मीटिंग सद्दी गई है पंजाब सरकार दे वल्लों, किहड़े किहड़े फैसले लए जा सकदे ने मीटिंग दौरान? देखो, अज मीटिंग बाद दोपहर 3 बजे होनी है मुख्यमंत्री दे जो निजी रहायश है मुल्लांपुर विच उस थान ते, और मीटिंग होएगी वीडियो कॉन्फ्रेंसिंग दे राही। संभावना यह है कि लॉकडाउन क्योंकि 14 अप्रैल नूं खत्म हो रहा, हुण सरकार यह फैसला लवेगी कि इहनूं किन्ने दिन लई अगे वधाया जाए, जां जे ना वधाया जाए फिर किहड़े किहड़े जिलिआं च करफ्यू दीआं पाबंदियां इह जारी रहणगीआं। कुछ शर्तों के तहत हो सकता करफ्यू जारी भी रहे, क्योंकि पंजाब दे विच हुण जिहड़ी स्थिति दिनों दिन बिगड़ रही है, पंजाब दे 17 जिलों दे विच कोरोना दे केस पॉजिटिव आए ने। अज भी 2-3 अह जे जिलों च जिस तरह संगरूर है, कुछ होर जिले ने, उन्होंने दे विच भी केस आ गए ने, जिस तों इह लगता कि इहनूं कोरोना नूं काबू करन लई लॉकडाउन होर हो सकदा वधाया जाएगा। इस संभावना यही है कि जो एक तां लोकां दीआं जो दिक्कत आ रही ने, जिस तरह कोरोना पॉजिटिव मरीजों की जो मौत हो जाती है, लोग संस्कार कर्म च अड़चना डाउंदे ने, जिस तरह अज जलंधर भी होया, पहला अमृतसर होया, लुधियाने होया, हो सकता सरकार इहदे बारे कोई सख्त नीति बना लवे, और जिहड़ा कोई विरोध करेगा उहदे खिलाफ कार्रवाई करन दा सरकार कोई फैसला लै लवे, क्योंकि इस तरह दीआं जो समस्यावां ने, इक तां जिहड़ा पंजाब नूं आपां कहिंदे हां कि पंजाब मान मत्ता इतिहास है, उह इतिहास ते सवाल खड़े करदीआं ने। ਐਵੇਂ ਦੀਆਂ ਚੁਣੌਤੀਆਂ ਜੇ ਆਮ ਲੋਕ ਵੀ ਸੋਚਦੇ ਨੇ ਤੇ ਪੰਜਾਬ ਸਰਕਾਰ ਵੀ ਇਹਨਾਂ ਚੁਣੌਤੀਆਂ ਬਾਰੇ ਸੋਚਦੀ ਹੈ। ਦੂਸਰੀ ਗੱਲ, ਕੁਝ ਇਲਾਕਿਆਂ ਦੇ ਵਿੱਚ ਪੂਰੀ ਤਰ੍ਹਾਂ ਰਾਸ਼ਨ ਪਾਣੀ ਨਹੀਂ ਪਹੁੰਚਦਾ, ਜਿਸ ਤਰ੍ਹਾਂ ਕਿਸਾਨਾਂ ਦੀਆਂ ਮੁਸ਼ਕਲਾਂ ਨੇ ਜੀ, ਜੋ ਡੇਅਰੀ ਫਾਰਮਿੰਗ ਦਾ ਧੰਦਾ ਕਰਦੇ ਨੇ, ਉਹਨਾਂ ਨੂੰ ਜਿਹੜਾ ਦੁੱਧ ਸਪਲਾਈ ਦੀ ਦਿੱਕਤ ਹੈ, ਜੋ ਹੁਣ ਪੰਜਾਬ ਦੇ ਵਿੱਚ ਜੋ ਦੁੱਧ ਸਪਲਾਈ ਵਾਲੇ ਜਿਸ ਤਰ੍ਹਾਂ ਖੇਤਾਂ 'ਚ ਬੈਠੇ ਹੁੰਦੇ ਨੇ ਕੁਛ ਭਾਈਚਾਰਾ, ਉਹਨਾਂ ਨੂੰ ਲੋਕ ਨਫ਼ਰਤ ਕਰਦੇ ਨੇ, ਕੁਝ ਥਾਵਾਂ 'ਤੇ ਮੁਸਲਮਾਨਾਂ 'ਤੇ ਵੀ ਹਮਲੇ ਹੋਏ ਨੇ। ਐਵੇਂ ਦੀਆਂ ਜੋ ਲਾਅ ਐਂਡ ਆਰਡਰ ਦੀਆਂ ਜੋ ਸਮੱਸਿਆਵਾਂ ਸਾਹਮਣੇ ਆਈਆਂ ਨੇ, ਇਹਦੇ ਮੱਦੇਨਜ਼ਰ ਕੁਝ ਸਰਕਾਰ ਸੋਚੇਗੀ, ਫੈਸਲੇ ਵੀ ਲਵੇਗੀ। ਜੀ ਜੀ, ਇਸ ਤੋਂ ਇਲਾਵਾ ਜਿਵੇਂ ਕਿਸਾਨਾਂ ਦੀਆਂ ਮੁਸੀਬਤਾਂ ਹੋ ਗਈਆਂ, ਕਈ ਮੁਸੀਬਤਾਂ ਇਹ ਵੀ ਆ ਰਹੀਆਂ ਨੇ, ਕਈ ਪਿੰਡਾਂ ਦੇ ਵਿੱਚ ਰਾਸ਼ਨ ਨਹੀਂ ਹਾਲੇ ਪਹੁੰਚ ਹੋਈ ਗਰੀਬ ਲੋਕਾਂ ਤੱਕ, ਇਹਨਾਂ ਬਾਰੇ ਵੀ ਕੋਈ ਫੈਸਲਾ ਲਿਆ ਜਾ ਸਕਦਾ? ਬਿਲਕੁਲ ਕੁਲਦੀਪ, ਜੋ ਜਿਸ ਤਰ੍ਹਾਂ ਸਮੱਸਿਆਵਾਂ ਜੋ ਵੀ ਆਉਂਦੀਆਂ ਨੇ ਉਹ ਮੀਡੀਆ ਰਾਹੀਂ ਉਜਾਗਰ ਹੋ ਰਹੀਆਂ ਨੇ। ਬਕਾਇਦਾ ਪੰਜਾਬ ਸਰਕਾਰ ਦਾ ਸੀ ਐਮ ਦਾ ਇੱਕ ਪ੍ਰਾਈਵੇਟ ਵਿੰਗ ਵੀ, ਮੀਡੀਆ ਵਿੰਗ ਬਣਾਇਆ ਹੋਇਆ ਸਰਕਾਰ ਵੱਲੋਂ, ਜੋ ਮੀਡੀਆ ਵਿੰਗ ਉਹ ਵੱਖਰਾ, ਹਰ ਸੋਸ਼ਲ ਮੀਡੀਆ ਤੇ ਟੀਵੀ ਚੈਨਲਾਂ ਤੇ ਅਖਬਾਰਾਂ ਤੇ ਪੂਰੀ ਤੇਜ਼ ਤਰਾਰ ਨਿਗਾਹਾਂ ਰੱਖੀਆਂ ਜਾ ਰਹੀਆਂ ਨੇ। ਜੋ ਕਿਸਾਨਾਂ ਦੀ ਸਮੱਸਿਆ ਸੀ, ਜਿਸ ਤਰ੍ਹਾਂ ਹਾੜੀ ਦਾ ਮਸਲਾ ਸੀਗਾ ਕਿ ਕਣਕ ਕਿਵੇਂ ਵੇਚੀ ਜਾਏਗੀ, ਉਹਦੇ ਲਈ ਜੋ ਮੰਡੀਆਂ ਨੇ ਉਹ ਇੱਕਦਮ ਦੁੱਗਣੀਆਂ ਕਰ ਦਿੱਤੀਆਂ ਗਈਆਂ ਨੇ। 1900 ਸਾਡੇ ਖਰੀਦ ਕੇਂਦਰ ਪਹਿਲੀ ਚੱਲਦੇ ਸੀ, ਹੁਣ 3800 ਖਰੀਦ ਕੇਂਦਰਾਂ ਦੇ ਵਿੱਚ ਕਣਕ ਦੀ ਖਰੀਦ ਕੀਤੀ ਜਾਏਗੀ। ਮੰਡੀਕਰਨ ਬੋਰਡ ਨੂੰ ਕਿਹਾ ਕਿ ਜੋ ਸੈਲਰ ਨੇ ਉਹਨਾਂ ਨੂੰ ਮੰਡੀਆਂ ਦਾ ਰੂਪ ਦਿੱਤਾ ਜਾਵੇ, ਲੋਕ ਉੱਥੇ ਆਪਣੀ ਕਣਕ ਵੇਚਣਗੇ। ਪਰ ਨਾਲ ਤੁਹਾਨੂੰ ਇਹ ਵੀ ਦੱਸਦੇ ਹਾਂ, ਜੋ ਸੋਸ਼ਲ ਡਿਸਟੈਂਸ ਦੀ ਆਪਾਂ ਗੱਲ ਕਰਦੇ ਹਾਂ, ਉਹਨੂੰ ਲਾਗੂ ਕਰਾਉਣ ਲਈ ਵੀ ਕੋਈ ਸਰਕਾਰ ਕੋਈ ਨੀਤੀ ਲਿਆ ਸਕਦੀ ਹੈ, ਕੋਈ ਕਾਨੂੰਨ ਬਣਾ ਸਕਦੀ ਹੈ ਕਿ ਜਿਹੜਾ ਉਹਦੀ ਉਲੰਘਣ ਕਰੇਗਾ ਉਹਨੂੰ ਕੋਈ ਨਾ ਕੋਈ ਜੁਰਮਾਨੇ ਦੀ ਵਿਵਸਥਾ, ਜਾਂ ਕੋਈ ਨਾ ਕੋਈ ਕੁਝ ਦਿਨ ਦੀ ਜਿਸ ਤਰ੍ਹਾਂ SDM ਸਜ਼ਾ ਕਰ ਸਕਦਾ, ਉਵੇਂ ਦੀ ਵਿਵਸਥਾ ਬਾਰੇ ਵੀ ਸਰਕਾਰ ਸੋਚ ਸਕਦੀ ਹੈ। ਕਿਉਂਕਿ ਵੱਡੀ ਦਿੱਕਤ ਇਹ ਆ ਰਹੀ ਹੈ, ਜਿਸ ਤਰ੍ਹਾਂ ਜਵਾਹਰਪੁਰ ਡੇਰਾਬੱਸੀ ਦੇ ਨੇੜੇ ਪਿੰਡ ਦੇ ਵਿੱਚ ਕੋਰੋਨਾ ਦੇ ਅੱਜ ਦੀ ਤੇਜ਼ 'ਚ 37 ਕੇਸ ਨੇ ਜੀ, ਉਹ ਤਾਂ ਵਧੇ ਨੇ, ਲੋਕਾਂ ਨੇ ਧਿਆਨ ਨਹੀਂ ਰੱਖਿਆ ਸੋਸ਼ਲ ਡਿਸਟੈਂਸ ਦਾ, ਲੰਗਰ ਵੀ ਇਕੱਠੇ ਵਰਤਾਏ ਗਏ, ਇਕੱਠੇ ਹੋ ਕੇ ਰਾਸ਼ਨ ਵੀ ਗਰੀਬਾਂ ਨੂੰ ਵੰਡੀ ਗਏ, ਇਸ ਤਰ੍ਹਾਂ ਦੀਆਂ ਜੋ ਦਿੱਕਤਾਂ ਨੇ ਇਹਦੇ ਬਾਰੇ ਵੀ ਸਰਕਾਰ ਜ਼ਰੂਰ ਫੈਸਲੇ ਲੈ ਸਕਦੀ ਹੈ। ਜੀ ਜੀ ਖੋਖਰ, ਇੱਕ ਮੈਡੀਕਲ ਸਟਾਫ ਦਾ ਜੋ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ, ਵੀ ਉਹਨਾਂ ਨੂੰ ਸੁਰੱਖਿਆ ਕਿੱਟਾਂ ਪੂਰੀਆਂ ਨਹੀਂ ਮਿਲ ਰਹੀਆਂ, ਵੀ ਉਹਨਾਂ ਸੁਰੱਖਿਆ ਦਾ ਧਿਆਨ ਨਹੀਂ ਰੱਖਿਆ ਜਾ ਰਿਹਾ, ਇਸ ਕਰਕੇ ਇਲਾਜ ਕਰਨ ਦੇ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਡਰ ਦਾ ਮਾਹੌਲ ਹੈ, ਇਸ ਬਾਰੇ ਵੀ ਕੋਈ ਚਰਚਾ ਹੋ ਸਕਦੀ ਹੈ?
ਬਿਲਕੁਲ ਇਹਦਾ ਬਕਾਇਦਾ ਰਿਵਿਊ ਕੀਤਾ ਜਾਏਗਾ, ਜੋ ਇਹਨਾਂ ਨੇ ਕਿੱਟਾਂ ਮੰਗਾਈਆਂ ਸੀ ਜਾਂ ਹੋਰ ਬਚਾਓ ਦਾ ਸਾਜੋ ਸਮਾਨ ਹੈ ਉਹ ਇਹਨਾਂ ਨੇ ਆਰਡਰ ਤਾਂ ਦਿੱਤੇ ਹੋਏ ਨੇ, ਕੁਝ ਪੰਜਾਬ ਦੀਆਂ ਜੋ ਕਾਟਨ ਮਿੱਲਾਂ ਨੇ ਉਹਨਾਂ ਨੂੰ ਵੀ ਕਿਹਾ ਕਿ ਉਹ ਬਣਾ ਲੈਣ, ਪਰ ਉਹ ਹਜੇ ਸਹਿਜੇ ਸਹਿਜੇ ਆਉਣਾ ਸ਼ੁਰੂ ਹੋਣਾ, ਇੱਕ ਦੋ ਦਿਨ ਤੱਕ ਉਹ ਵੀ ਰਿਵਿਊ ਕੀਤਾ ਜਾਵੇਗਾ, ਉਹਨਾਂ ਨੂੰ ਵੀ ਸਖਤੀ ਨਾਲ ਕਿਹਾ ਜਾਏਗਾ ਕਿ ਉਹ ਕਿੱਟਾਂ ਜਲਦੀ ਤਿਆਰ ਕਰਾਉਣ ਅਤੇ ਜਲਦੀ ਭੇਜੀਆਂ ਜਾਣ ਜਿੱਥੇ ਜਿੱਥੇ ਲੋੜ ਆ। ਦੂਸਰੀ ਗੱਲ, ਜੋ ਪੁਲਿਸ ਮੁਲਾਜ਼ਮ ਡਿਊਟੀ ਦੇ ਰਹੇ ਨੇ ਜਾਂ ਸਾਰਾ ਹੈਲਥ ਮਹਿਕਮੇ ਦਾ ਸਟਾਫ, ਹੋਰ ਵੀ ਪੰਜਾਬ ਦੇ ਮੁਲਾਜ਼ਮ ਨੇ, ਉਹਨਾਂ ਨੂੰ ਤਨਖਾਹਾਂ ਤੱਕ ਨਹੀਂ ਮਿਲੀਆਂ। ਅੱਜ 9 ਤਰੀਕ, ਅੱਜ 10 ਤਰੀਕ ਹੋ ਗਈ ਹੈ, ਤਨਖਾਹਾਂ ਮਿਲਣੀਆਂ ਚਾਹੀਦੀਆਂ ਨੇ। ਤਨਖਾਹਾਂ 'ਚ ਇੱਕ ਦਿੱਕਤ ਇਹ ਆ ਰਹੀ ਹੈ ਕਿ ਜੋ ਸੋਫਟਵੇਅਰ ਥਰੂ ਔਨਲਾਈਨ ਪੇਮੈਂਟ ਜ਼ਿਲ੍ਹਾ ਖਜ਼ਾਨਾ ਦਫ਼ਤਰਾਂ ਨੂੰ ਭੇਜਦੇ ਆ, ਉਹ ਜੋ ਜਿਹੜੀ ਕੰਪਨੀ ਨਾਲ ਪ੍ਰਾਈਵੇਟ ਨਾਲ ਸਰਕਾਰ ਦਾ ਟਾਈ ਅਪਸੀ ਸਮਝੌਤਾ ਸੀ ਉਹ ਖਤਮ ਹੋ ਗਿਆ। ਹੁਣ ਕੇਂਦਰ ਸਰਕਾਰ ਦੀ ਕਿਸੇ ਏਜੰਸੀ ਥਰੂ ਇਹ ਜਿਹੜੀ ਔਨਲਾਈਨ ਪੇਮੈਂਟ ਕਰੇਗੀ ਉਹਦੀਆਂ ਕੋਈ ਟੈਕਨੀਕਲ ਦਿੱਕਤਾਂ ਨੇਗੀਆਂ, ਉਹ ਦੂਰ ਕਰਕੇ ਫਿਰ ਹਜੇ ਹੋ ਸਕਦਾ 2-4 ਦਿਨ ਹੋਰ ਮੁਲਾਜ਼ਮਾਂ ਦੀ ਸੈਲਰੀ ਉਹਨੂੰ ਲੱਗ ਜਾਣ, ਇਹਦੇ ਬਾਰੇ ਵੀ ਸਰਕਾਰ ਸੋਚੇਗੀ ਕਿ ਸੈਲਰੀ ਜਲਦੀ ਤੋਂ ਜਲਦੀ ਦਿੱਤੀ ਜਾਵੇ। ਜੀ ਜੀ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ। ਪੰਜਾਬ ਸਰਕਾਰ ਕੈਬਨਿਟ ਦੇ ਵਿੱਚ ਕੀ ਫੈਸਲੇ ਲੈਂਦੀ ਹੈ ਇਹ ਤਾਂ ਮੀਟਿੰਗ ਤੋਂ ਬਾਅਦ ਹੀ ਸਾਫ਼ ਹੋਵੇਗਾ, ਪਰ ਪੰਜਾਬ ਸਰਕਾਰ ਕੋਰੋਨਾ ਵਾਇਰਸ ਤੋਂ ਬਚਾਓ ਕਰਨ ਦੇ ਲਈ ਕਈ ਵੱਡੇ ਫੈਸਲੇ ਜ਼ਰੂਰ ਲੈ ਸਕਦੀ ਹੈ। ਚੰਡੀਗੜ੍ਹ ਤੋਂ ਦਰਸ਼ਨ ਸਿੰਘ ਖੋਖਰ ਦੀ ਰਿਪੋਰਟ, ਗਲੋਬਲ ਪੰਜਾਬ ਟੀਵੀ। ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ, ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, ਰੋਕੂ ਅਤੇ ਐਮਾਜ਼ਾਨ ਫਾਇਰ ਟੀਵੀ ਤੇ ਜਾਂ ਐਪਲ ਟੀਵੀ ਤੇ, ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।